हाँ जी, सत श्री अकाल जी सारिआं नूं। वधिया फार्म यूट्यूब चैनल ते तुहाडा स्वागत है जी। किसान वीरो, अज दी जिहड़ी आपां वीडियो बना रहे हां, पिंड बद्दोवाल, तहसील फतेहगढ़ चूड़ियां ते जिला गुरदासपुर, अज दी वीडियो ते तुहानूं टॉप क्लास जिहड़ियां तीन गावां जिहड़ियां तुहानूं आ वालियां दिखावांगे, ते इक गां तुहानूं जिहड़ी आ वाली तुहाडे भोले भाई दिखाउणी आ, ते इक तुहानूं झोटी दिखाउणी आ, काफ़ी खूबसूरत झोटी इक तुहानूं नीली रावी की दिखावे। निशानियां जे सारियां पूरियां, तो जो मगर बच्चा भी जरा नीली रावी का ही है। तो आज गलबात वीर जी उन्होंने करते हैं, तो पुछते इन्होंने बारे सारी डिटेल। तो कॉम्पीटिशन भी वीर जी होनी जो पशु अपने खड़ते हैं, तो सर्टिफिकेट भी जो वीर जी होने जीते उन्होंने बारे भी आप जी डिटेल तुम देवे। हाँ जी वीर जी, सत श्रीकाल जी। सत श्रीकाल जी सारे भरावान जी। नाम दस दे वीर जी करिए अपना। ना रणजीत सिंह। एड्रेस भी दस दे। पिंड बद्दोवाल कलां। हाँ जी। डिस्ट्रिक्ट गुरदासपुर, तहसील फतेहगढ़ चूड़ियां। फतेहगढ़ चूड़ियां किन्ना पै जांदा? पिंड बद्दोवाल है ना। हाँ, फतेहगढ़ चूड़ियां किन्ना पै जांदा? कोई 2 किलोमीटर होएगा। बिल्कुल नाल ही है ना फतेहगढ़ चूड़ियां भी इधर। ठीक है, फोन नंबर भी बोल दो जी। 8082 84 45। ठीक है, ते आपां वीर जी काम ज्यादा गावां दा करीदा? गावां दा ते मैयां दा। अच्छा, चंगे थोड़ी जी जरा घट ते गां ज्यादा। अच्छा, गां ज्यादा ते चंगे पशु फिर आपां लैदे हां। चंगे पशु कंपीटीशन च जांदे आ। अच्छा जी। 10-15 साल तों तुरे आ। ठीक, किहड़े किहड़े किधर किधर जांदा अपना माल? अपना माल जांदा जांदा जम्मू जी। ज्यादा जम्मू जांदा? हां। ठीक है, ते जम्मू दा सारियां परमिशनां हुंदियां तुहाडे कोल? परमिशनां साडे कोल ऑलरेडी हुंदियां ने। ठीक है, ते परमिशन डीसी साहब तों बणवा के। हां जी। और फिर भेजी दियां। ठीक है, सारा मतलब तुहानूं सारा उत्थों दा पता वा के तुसीं भेज दिंदे गावां, भावें कोई नवां बंदा भी मंगवाउणा चाहवे जिहड़ा मर्जी मंगवावे, परमिशन नहीं उत्थे डंगर ऑलरेडी जाएगा। अच्छा, परमिशन तुसीं आपे ले लैणी? हां जी हां जी। ठीक है, ते तुसीं दस्सदे कंपीटीशन जदों खड़ियां सी आपां, सर्टिफिकेट भी तुहानूं मिले होवे कुछ दिखाइए आपां? हां जी हां जी, आ सर्टिफिकेट पिछले साल। अच्छा जी। हां, पहले नंबर ते साडी गां आई सीगी, ते उत्थे चीफ सीगे सतबीर सिंह राणा। हां जी, ग्रकाउ दा जिहड़ा वा सर्टिफिकेट मिलिया वा। रामपाल दस्सिया फिर तो? हां जी, ਉਥੇ ਡਾਇਰੈਕਟਰ ਸੀਗਾ, ਡਿਪਟੀ ਡਾਇਰੈਕਟਰ। ਅੱਛਾ ਜੀ। ਸਤਬੀਰ ਸਿੰਘ ਰਾਣਾ। ਅੱਛਾ ਜੀ। ਉਹ ਡਾਕਟਰ ਰਾਮਪਾਲ। ਠੀਕ ਹੈ, ਇਹਨਾਂ ਨੇ ਪਹਿਲੇ ਨੰਬਰ ਦਾ ਦਰਜਾ ਮੇਰੀ ਗਾਂ ਨੂੰ ਦਿੱਤਾ ਸੀਗਾ। ਅੱਛਾ ਜੀ, ਲਖਨਪੁਰ ਬਾਰਡਰ ਤੇ। ਲਖਨਪੁਰ ਬਾਰਡਰ ਤੇ। ਠੀਕ ਹੈ, ਜਿਹੜਾ ਪਹਿਲਾ ਮੇਲਾ ਹੋਇਆ। ਅੱਛਾ ਜੀ। ਉਹ ਮਿਲਕ ਰਿਕਾਰਡ ਦੇ ਵਿੱਚ ਵੀ ਔਰ ਕੁਆਲਿਟੀ ਦੇ ਵਿੱਚ? ਕੁਆਲਿਟੀ ਵਿੱਚ ਵੀ ਤੇ ਮਿਲਕ ਰਿਕਾਰਡ ਦੇ ਵਿੱਚ ਵੀ? ਹਾਂ ਜੀ। ਠੀਕ ਹੈ, ਔਰ ਉਹਦੇ ਲੈਵਲ ਦੀ ਹੁਣ ਆ ਗਾਂ ਵਾ। ਅੱਛਾ, ਉਹੀ ਲੈਵਲ ਦੀ ਆ? ਹਾਂ ਜੀ, ਉਸੇ ਲੈਵਲ ਦੀ। ਆ ਦੇਖ ਸਕਦੇ ਜੀ, ਹਾਈਟ ਇਹਦੀ ਬੜੀ ਉੱਚੀ ਆ, ਦੋ ਦੰਦ ਵਸ਼ੀ ਆ। ਠੀਕ ਹੈ, ਆ ਤਾਂ ਦੇਖ ਲਓ ਮੇਰੇ ਨਾਲੋਂ ਕੱਦ ਵੱਧ ਹੀ ਹੋਣਾ ਇਹਦਾ। ਹਾਂ ਜੀ ਹਾਂ ਜੀ ਹਾਂ ਜੀ, ਆ ਦੇਖ ਸਕਦੇ। ਚਲੋ ਸ਼ੁਰੂਆਤ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਕਾਫੀ ਖੂਬਸੂਰਤ ਇੱਕ ਵੈੜ ਜਿਹੜੀ ਬੰਨੀ ਆ, ਪਸ਼ੂ ਜਿਹੜਾ ਵੀਰ ਜੀ ਨਾਲ ਸਾਰੇ ਕੁਆਲਿਟੀ ਵਾਲਾ ਹੁੰਦਾ ਵਾ। ਆ ਦੇਖ ਸਕਦੇ, ਮਿਲਕਵੇਂ ਵੀ ਕਾਫੀ ਚੰਗੀ ਆ, ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ। ਠੀਕ ਹੈ ਜੀ, ਤੋਰ ਦਿਓ ਜੀ। ਕੁਛ ਵੀਰ ਜੀ ਉਹਨਾਂ ਕੋਲ ਫਾਰਮ ਦੀਆਂ ਵਾ, ਅਤੇ ਕੁਛ ਜਿਹੜੀਆਂ ਲੋਕਲ ਆ, ਲੋਕਲ ਵੀ ਜਿਹੜੀਆਂ ਚੰਗੇ ਘਰਾਂ 'ਚ ਜਿਹੜੇ ਪਸ਼ੂ ਵੀਰ ਜੀ ਉਹਨਾਂ ਨੇ ਲਏ। ਠੀਕ ਹੈ ਵੀਰ ਜੀ, ਲੈ ਜਾਓ ਘੁੰਮਾਂਗੇ। ਹਾਈਟ ਜਿਹੜੀ ਇਹਦੀ ਵੀ ਉੱਚੀ ਆ, ਅਤੇ ਸੋਹਣੀ ਵੈੜ ਆ ਜਿਹੜੀ, ਕੱਦ ਕਾਠ ਦੀ ਵੀ ਸੋਹਣੀ ਆ, ਅਤੇ ਹਵਾਨੇ ਦੇ ਉੱਤੇ ਨਾੜਾਂ ਵੀ ਕਾਫੀ ਖੂਬਸੂਰਤ ਆ ਜਿਹੜੀਆਂ ਇਹਦੀਆਂ। ਮੁੱਲ ਹੁਣ ਇਹਦਾ ਵੀ ਆਪਾਂ ਪੁੱਛਦੇ ਹਾਂ, ਇਹਦੀ ਡਿਟੇਲ ਆਪਾਂ ਜਿਹੜੀ ਵੀਰ ਤੁਹਾਨੂੰ ਪੁੱਛਣੀ ਹੈ। ਹਾਂਜੀ ਵੀਰ ਜੀ, ਦੱਸੀਏ ਜੀ ਇਹਦੇ ਬਾਰੇ। ਇਹਦਾ ਜੀ ਦੁੱਧ ਤਕਰੀਬਨ ਇਸ ਟਾਈਮ ਦੇ ਉੱਤੇ 20-22 ਕਿਲੋ ਦੁੱਧ ਆ ਤਿਆਰ। ਅੱਛਾ, ਤਿਆਰ ਆ ਜਿਹੜਾ? ਹਾਂ, 8ਵੇਂ 9ਵੇਂ ਦਿਨ 'ਚ ਆ। ਅੱਛਾ, 8-9 ਦਿਨ ਸੂਈ ਨੂੰ ਹੋਏ ਆ? ਹਾਂਜੀ, ਔਰ ਪਿੱਛੇ ਇਹਦੇ ਵੱਛਾ ਵਾ, ਮਗਰ ਵੱਛਾ ਵਾ। ਹਾਂ ਠੀਕ ਹੈ, ਅਤੇ ਕਿੰਨਾ ਕੁ ਦੁੱਧ ਚਵਾਜੂਗੀ? ਤਕਰੀਬਨ 25-26 ਕਿਲੋ ਤੇ ਨਾਰਮਲ ਕੱਢੇਗੀ। ਅੱਛਾ, 25-26 ਲੀਟਰ ਨਾਰਮਲ ਚਵਾ ਦੋਗੇ? ਨਾਰਮਲ ਚਵਾਏਗੀ। ਤੇ ਸੂਆ ਕਿੰਨਾ ਜੇ ਦਾ? ਸੂਆ ਇਹਦਾ ਦੂਜਾ ਜੀ। ਦੂਸਰਾ ਸੂਆ ਹੈ? ਹਾਂ, ਉਹ ਠੰਡੀ ਢੀਰੀ ਰੱਜ ਕੇ ਜਿੱਦਾਂ ਮਰਜ਼ੀ ਬਣਾ ਵੱਛੇ ਤੋਂ ਬਹਿ ਜਾਓ। ਅੱਛਾ ਜੀ, ਬਾਕੀ ਹਵਾਨੇ ਦੇ ਨਾੜਾਂ ਵੀ ਆਪਾਂ ਕਾਫੀ ਸੋਹਣੀਆਂ ਦੇਖ ਸਕਦੇ ਆ। ਤੇ ਮੁੱਲ ਫਿਰ ਵੀਰ ਜੀ ਦੱਸੀਏ ਤਾਂ ਆਪਾਂ? ਮੁੱਲ ਇਹਦਾ 65,000 ਜੀ। 65,000 ਮਾਨਤਾ ਨੂੰ ਜੁਮੋ ਕੇ ਦੇ ਹੋ ਜਾਏਗਾ ਜੀ। ਠੀਕ ਹੈ ਜੀ, ਆ ਹੁਣ ਤੁਹਾਨੂੰ ਦੂਸਰੇ ਨੰਬਰ ਤੇ ਇੱਕ ਸਭ ਤੋਂ ਉੱਚੇ ਕੱਦ ਵਾਲੀ ਇੱਕ ਵੈੜ ਤੁਹਾਨੂੰ ਦਿਖਾਉਣੀ ਆ। ਆ ਦੇਖ ਸਕਦੇ ਜੀ, ਇਹਦੇ ਬਾਰੇ ਵੀ ਆਪਾਂ ਵੀਰ ਤੋਂ ਪੁੱਛਾਂਗੇ। ਤੋਰ ਕੇ ਵੀਰ ਜੀ ਦਿਖਾ ਦਈਏ ਵੀ ਪਹਿਲਾਂ। ਹਾਂਜੀ, ਹਾਈਟ ਆਪਾਂ ਦੇਖ ਸਕਦੇ ਬੜੀ ਉੱਚੀ, ਬਹੁਤ ਲਾਜਵਾਬ ਜਿਹੜੀ ਵੈੜ ਤੁਹਾਨੂੰ ਦਿਖਾਉਣੀ ਹੈ। ਹਵਾਨਾ ਇਹਦਾ ਦੇਖ ਸਕਦੇ ਜੀ, ਕਾਫੀ ਖੂਬਸੂਰਤ ਹੈ। ਇਹੋ ਜਿਹੇ ਪਸ਼ੂ ਜਿਹੜੇ ਆਪਾਂ ਨੂੰ ਬਹੁਤ ਘੱਟ ਦੇਖਣ ਨੂੰ ਮਿਲਦੇ। ਠੀਕ ਹੈ ਵੀਰ ਜੀ, ਘੁਮਾ ਦਿਓ। ਗਲੀ ਵੀ ਕਾਫੀ ਚੌੜੀ ਆ, ਤੇ ਤਾਂ ਵੀ ਜਿਹੜੀ ਗਾਂ ਮੋੜਨੀ ਗਲੀ 'ਚ ਥੋੜ੍ਹੀ ਔਖੀ ਹੁੰਦੀ ਆ।
ठीक है वीर जी, इस घर दे विच अपनी दूसरी वीडियो वा, अगे भी आप जी एक वीडियो दिखाई है उदो भी वीर जी को जो लाजवाब ही पशु ही सारे उदो वीर जी को मझा है जी 20 लीटर वाली अज जावं जड़िया वा बहुत चंगी जड़िया सारिया पहला सूआ वा वैट का जो तुम दिखाते हैं हाँ देख सकते पहले सूबे वैट ने जो हवाना जरा चंगा सोहना तैयार किया मगर बछी और हले ती मतलब के ती 32 किलो दुध है पर आपा 30 आज अच्छा 30 32 लीटर जेड़ा दुध पंजवे दिन दी सुई थल्ले तैयार है पंजवे दिन दी सुई थल्ले मुंह में दो दंद है जी ठीक है दुध कितना च बाजूगी दुध तकरीबन 45 और 50 दे विच रहेगी अच्छा 45 तो 50 दे विच जेड़ा दुध पहले सुवे च बाजूगी बिल्कुल रिकॉर्ड वाली बच्ची है ये अच्छा जी ते एदी बच्ची भी एकरी दिखाई आपा बच्ची प्रभु बाहर कड़ी है हां दे सादे जी आ जेड़ी एदी बच्ची बच्ची भी जेड़ी काफी हाइट च ही है जेड़ी हुणे सोहनी बच्ची आ ते बाकी भी जेड़े बच्चे जेड़े आ वाले बन्ने आ सारी सोए पशु तुहानू विखाउणे आ पहले नंबर वाली गां दा केड़ा बच्चा जी ओदा पहले नंबर वाली दा आ वाली आ चिट्टा बच्चा जी जेड़ी तीसरे ते विखाउणी ओदा बच्चा ओ आ ओदा बच्चा आ की बच्चा के बच्ची ए बच्चा जी अच्छा बच्चा ही है हां जी ठीक है जी आ भी बच्ची आपां देख सकदे काफी खूबसूरत हां जी वीर जी हुण 30 32 लीटर तैयार है बिल्कुल तैयार बिल्कुल ठंडा करके ते 45 तो 50 दे विच तुसीं कहिंदे पहले सुबह च वागू रिकॉर्ड रहेगा इहदा ठीक है उस टाइम ते गारंटी दांगे अच्छा रिकॉर्ड जबानी नहीं अच्छा जी उस टाइम ते लिख के दांगे गारंटी इहदी अच्छा पूरी गारंटी स्टाम्प पेपर पूरा करके बिल्कुल रिकॉर्ड दांगे पूरा अच्छा जी विद सर्टिफिकेट सर्टिफिकेट कादा इहनू जो सानू मिले पिछों अच्छा पिछों पूरे रिकॉर्ड वाली हां जी ए फार्म दी आ फार्म दी रिकॉर्ड वाली है जी ठीक है ते इहदा सीमेंट भी हैगी अग्गे इहनू केड़ा सीमेंट मैनू याद नहीं आ अच्छा ओ सारा लिखया वा सारे को ਸਾਡੇ ਕੋਲ ਵਿਦ ਰਿਕਾਰਡ ਆ ਵਿਦ ਰਿਕਾਰਡ ਸਾਰਾ ਕੁਝ ਹੈਗਾ ਹਾਂਜੀ ਹਾਂਜੀ ਤੇ ਮੁੱਲ ਫਿਰ ਇਹਦਾ ਮੁੱਲ ਇਹਦਾ ਜੀ 2.5 ਲੱਖ ਰੁਪਇਆ 2.5 ਲੱਖ ਤੇ 2.5 ਕਿ ਸਾਲ ਇਹਦੀ ਉਮਰ ਜੀ ਅੱਛਾ 2.5 ਸਾਲ ਹੀ ਉਮਰ ਆ ਤੇ 2.5 ਲੱਖ ਮੁੱਲ ਆ ਠੀਕ ਹੈ ਜੀ ਆ ਦੇਖ ਸਕਦੇ ਦੋਸਤੋ ਆ ਹੁੰਦੀਆਂ ਜਿਹੜੀਆਂ ਬਰੀਡ ਚੰਗੀ ਸਾਂਭ ਦਾ ਜਿਹੜਾ ਮੁੱਲ ਵੀ ਜਿਹੜਾ ਚੰਗਾ ਹੀ ਪੈਂਦਾ 2.5 ਲੱਖ ਜਿਹੜਾ ਮੁੱਲ ਵੀਰ ਜੀ ਉਹਨਾਂ ਨੇ ਇਹਦਾ ਰੱਖਿਆ ਹੈ ਤੇ ਮਾਨ ਤਨ ਤੇ ਮੌਕੇ ਤੇ ਹੋ ਜਾਊਗਾ ਬਾਕੀ ਜੇ ਭਲਾ ਵੀ ਹਵਾਨੇ ਤੇ ਆਪਾਂ ਦੇਖ ਸਕਦੇ ਆ ਤੇ ਸੂਆ ਜਿਹੜਾ ਇਹਦਾ ਪਹਿਲਾ ਹੀ ਆ ਬਹੁਤ ਜਿਹੜੀ ਲਾਜਵਾਬ ਵੈੜ ਆ ਹੁਣ ਤੁਹਾਨੂੰ ਦੂਸਰੇ ਨੰਬਰ ਦੇ ਇੱਕ ਹੋਰ ਵੈੜ ਤੁਹਾਨੂੰ ਕਾਫੀ ਖੂਬਸੂਰਤ ਇੱਕ ਤੀਸਰੇ ਤੇ ਜਿਹੜੀ ਦਿਖਾਉਣੀ ਆ ਹਾਂਜੀ ਵੀਰ ਜੀ ਦੱਸਿਓ ਜੀ ਇਹਦੇ ਬਾਰੇ ਵੀ ਇਹ ਦੂਜਾ ਸੂਆ ਵੈੜ ਹੈ ਜੀ ਹਾਂਜੀ ਤੇ ਇਸ ਟਾਈਮ ਤੇ 25 ਲੀਟਰ ਇਹਦਾ ਬੌਲਾ ਤਿਆਰ ਆ 6ਵੇਂ 7ਵੇਂ ਦਿਨ ਚ ਅੱਛਾ ਜੀ ਨਾੜੂ ਬੱਚਾ ਹੀ ਆ ਬੱਚਾ ਨਾੜੂ ਤੇ ਹੀ ਆ ਤੇ ਇਹ ਕਿੰਨਾ ਦੁੱਧ ਚ ਵਾਜੂਗੀ ਇਹ ਦੁੱਧ 30 ਪਲੱਸ ਜਾਏਗੀ 30 ਪਲੱਸ ਚ ਹੋਗੀ ਦੂਸਰੇ ਸੂਏ ਜਿੰਨੇ ਘੱਟ ਰਹਿਣਾ ਉਹ ਘੱਟ ਹੀ ਦੱਸਾਂਗੇ ਅੱਛਾ ਜੀ ਜਿੰਨੇ ਜਿੰਨਾ ਚਵਾਉਣਾ ਹੁੰਦਾ ਜਿੰਨਾ ਚਵਾਉਣਾ ਉਹਨੇ ਦੱਸਾਂਗੇ ਠੀਕ ਇਹਦਾ ਮੁੱਲ ਇਹਦਾ ਮੁੱਲ 90000 ਰੁਪਏ 90000 ਮਾਨਤਨ ਹੋ ਜਾਊਗਾ ਹੋ ਜਾਏਗਾ ਲਿਆ ਫਿਰ ਖੋਲੋ ਤੋਰੀਏ ਇਹਨਾਂ ਵੀ 90000 ਤੇ ਮਾਨਤਨ ਵੀਰ ਜੀ ਨੇ ਕਹਿੰਦੇ ਕਿ ਇਹਦਾ ਕਰਾਂਗੇ ਤੇ 30 ਲੀਟਰ ਜਿਹੜਾ ਦੁੱਧ ਇਹ ਚਵਾਜੂਗੀ 30 ਪਲੱਸ ਜਾਏਗੀ 30 ਪਲੱਸ ਜਿਹੜਾ ਚਵਾਊਗੀ ਤੇ ਬੱਚਾ ਜਿਹੜਾ ਇਹਦੇ ਮਗਰ ਵੀ ਬੱਚਾ ਹੀ ਹੈ हाँ देख सकते जी ये जी फार्म की वैड जी पहले नंबर जो दिखाई है वह भीर जी उन्होंने घर चो ही खरीदी लोकल हाँ देख सकते जी काफ़ी सोहना हवाना जोड़ा ये कोल भी ठीक है भीर जी ले आओ जी जोड़ा 200 पशु चंगा उन्होंने अपना जो चंगा ही कहना आज जड़िया वैडा तुम दिखाते हैं कि बारे जिन्ना दसी जाइए उन्ना ही थोड़ा बाकी जेडे वीर वेखन वाले उन्होंने साढ़े नाल वध जानकारी है तो सानू भी बहुता दसन की लोड़ नहीं इन्हां बारे क्योंकि गावां जिहड़ियां आप अज बोलन दियां आप ही आ तीन गावां जिहड़ियां तुहानू दिखा दियां हुण जिहड़ी एक गां तुहानू होर दस्सिया है कि होले मोल च तुहानू दिखाउणी है जिहड़ी वैर आ भी गां जिहड़ी सोहणी आ बाकी है कि जिहड़ियां बाकी पहलां तुहानू दिखाईआं उह ज्यादा चंगीआं वा उहदे मुकाबले फिर उहनां च फिक्की है हाँ जी वीर जी दस्सिए जी इहदे बारे करीब जेड़ा कहिंदे कि हुण तैयार है ठीक है वीर जी ला जी बाकी रंग रूप की जी साफ है
ਤੇ ਇਹ ਹੈ ਕਿ ਉਨੀ ਪੂਰੀ ਲਿਸ਼ਕਾਈ ਨਹੀਂ ਹੈ ਜਿੰਨੀਆਂ ਪੂਰੀਆਂ ਉਹ ਲਿਸ਼ਕਾਈਆਂ ਹਾਂਜੀ ਵੀਰ ਜੀ ਦੱਸਿਓ ਜੀ ਕਿੰਨਵਾਂ ਸੂਆ ਸੂਈ ਜੀ ਇਹ ਦੂਜਾ ਸੂਆ ਜੀ ਦੂਸਰਾ ਸੂਆ ਸੂਈ ਥੋੜੀ ਜੀ ਲੱਸੀ ਰਹੀ ਆ ਹਾਂਜੀ ਕੋਈ ਖਾਸ ਸਾਡੇ ਬੰਦੇ ਕੋ ਤਾਂ ਉਹਨਾਂ ਕੋ ਸਾਂਭੀ ਨਹੀਂ ਜਾਂਦੀ ਤੇ ਕਹਿੰਦੇ ਸੀ ਚਲੋ ਠੀਕ ਆ ਤੇ ਦੁੱਧ ਕਿੰਨਾ ਤਿਆਰ ਹੈ ਤੇ ਦੁੱਧ ਹਲੇ ਕੋਈ 11 12 ਕਿਲੋ ਤਿਆਰ ਆ ਅੱਛਾ ਜੀ 14 15 ਕਿਲੋ ਦੁੱਧ ਇਹ ਵੀ ਕੱਢੇਗੀ ਠੀਕ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ ਇਹਨੂੰ 10 ਦਿਨ ਲਾ 10 ਦਿਨ ਹੋ ਗਏ ਹਾਂਜੀ ਬੱਚੀ ਮਗਰ ਇਹਦੇ ਮਗਰ ਬੱਚੀ ਆ ਬੱਚੀ ਹਾਂਜੀ ਤੇ ਇਹਦਾ ਮੁੱਲ ਇਹਦਾ ਮੁੱਲ 30000 ਰੁਪਏ ਆ ਜੀ ਅੱਛਾ 30000 ਹਾਂਜੀ 30000 ਮਾਨ ਤਨੋ ਜੁਮੋ ਕਿਦ ਠੀਕ ਹੈ 30000 ਚ ਮਾਨ ਤਨ ਜਿਹੜਾ ਵੀਰ ਜੀ ਨੇ ਕਹਿੰਦੇ ਕਿ ਹੋ ਜਾਊਗਾ 11 ਕਿ ਲੀਟਰ ਦੇ ਕਰੀਬ ਜਿਹੜਾ ਹੁਣ ਦੱਸਦੇ ਆ ਤੇ 15 ਕਿ ਲੀਟਰ ਤੱਕ ਜਿਹੜਾ ਕਹਿੰਦੇ ਚਵਾ ਦੋਗੇ ਉਹ ਮੱਝ ਜਿਹੜੀ ਹੁਣ ਐਂਡ ਤੇ ਤੁਹਾਨੂੰ ਇੱਕ ਨੀਲੀ ਰਾਵੀ ਦੀ ਦਿਖਾਉਣੀ ਹੈ ਇਹ ਵੀ ਪਹਿਲਾਂ ਤੁਹਾਨੂੰ ਤੋੜ ਕੇ ਦਿਖਾ ਦਈਏ ਫਿਰ ਜਿਹੜੀ ਡਿਟੇਲ ਇਹਦੇ ਵੀ ਆਪਾਂ ਵੀਰ ਤੋਂ ਪੁੱਛੂ ਖਾਣਾ ਦਾ ਗੈਪ ਬੜਾ ਲਾਜਵਾਬ ਹੈ ਤੇ ਹਵਾਨੇ ਤੇ ਨਾੜਾ ਵੀ ਆਪਾਂ ਬਰੀਕ ਬਰੀਕ ਦੇਖ ਸਕਦੇ ਕਾਫੀ ਖੂਬਸੂਰਤ ਦੇਖਦੀਆਂ ਚੰਗੇ ਕੱਦ ਕਾਠ ਵਾਲੀ ਝੋਟੀ ਹੈ ਜਿਹੜੀ ਇਹ ਵੀ ठीक है वीर जी ਇਹਦੀ ਜਿਹੜੀ ਡਿਟੇਲ ਆਪਾਂ ਪੁੱਛਣੀ ਹੈ ਵੀਰ ਜੀ ਉਹਨਾਂ ਤੋਂ ਤੇ ਆਹ ਜਿਹੜਾ ਇਹਦਾ ਬੱਚਾ ਹੈ ਹਾਂਜੀ ਵੀਰ ਜੀ ਦੱਸੀਏ ਜੀ ਆਪਾਂ ਇਹਦੇ ਬਾਰੇ ਵੀ ਇਹਦਾ ਦੁੱਧ ਭਾਜੀ ਹੈਗਾ 10000 ਕਿਲੋ ਇਸ ਟਾਈਮ ਤੇ ਅੱਛਾ ਜੀ 10 ਕਿਲੋ ਤੁਸੀਂ ਠੰਡਾ ਕਰਕੇ ਜਿਹੜਾ ਮੰਨੋ ਠੀਕ ਹੈ ਤੇ ਸੋਈ ਨੂੰ ਕਿੰਨਾ ਚਿਰ ਹੋਇਆ ਇਹਨੂੰ ਅੱਜ 6ਵਾਂ 7ਵਾਂ ਦੇਣੀ ਆ 6ਵਾਂ 7ਵਾਂ ਦੇਣੀ ਆ ਹਾਂ 12 13 ਕਿਲੋ ਨਾਰਮਲ ਕੱਢੇਗੀ ਤੁਹਾਡੇ ਅੱਛਾ 12 13 ਲੀਟਰ ਜਿਹੜਾ ਦੁੱਧ ਦੇ ਚਵਾ ਦੇ ਜੇ ਕਰੇਗਾ ਭਾਵੇਂ 14 15 ਕਿਲੋ ਕਰ ਦੇ ਠੀਕ ਹੈ ਕਿਉਂ ਬਰੀਡ ਦੇ ਵਿੱਚ ਆ ਰਾਵੀ ਨੀਲੀ ਦੀ ਮਹਿਮ ਆ ਹਾਂਜੀ ਹਾਂਜੀ ਉਹ ਠੰਡੀ ਧੀਰੀ ਆ ਠੀਕ ਹੈ ਸੂਆ ਕਿੰਨਾ ਹੈ ਸੂਆ ਦੂਜਾ ਵਾ ਸੂਆ ਦੂਸਰਾ ਤੇ ਮੁੱਲ ਫਿਰ ਇਹਦਾ ਦੱਸਿਓ ਮੁੱਲ ਇਹਦਾ ਛੋਟਾ ਹੀ ਆ ਹਾਂਜੀ ਬਹੁਤਾ ਜ਼ਿਆਦਾ ਮੁੱਲ ਨਹੀਂ 85000 ਰੁਪਿਆ 85000 ਹਾਂਜੀ ਮਾਨ ਤਨ ਹੋ ਜੂ ਮੌਕੇ ਤੇ ਠੀਕ ਹੈ ਠੀਕ ਹੈ ਵੀਰ ਜੀ ਹੋਰ ਕੁਝ ਕਹਿਣਾ ਫਿਰ ਬਾ ਜੀ ਧੰਨਵਾਦ ਸਾਰਿਆਂ ਦਾ ਜੀ ਠੀਕ ਹੈ ਵੀਰ ਜੀ ਵੀਡੀਓ ਵੇਖਣ ਤੇ ਸਾਨੂੰ ਕਮੈਂਟ ਕਰਕੇ ਦੱਸਣ ਠੀਕ ਹੈ ਜੀ ਹਾਂ ਦੇ ਸਾਡੇ ਪਸ਼ੂ ਜਿਹੜੇ ਵੀਰ ਜੀ ਨੇ 5 ਜਿਹੜੇ ਵਕਾਉ ਕੀਤੇ ਆ 5 ਦੇ 5 ਜਿਹੜੇ ਪਸ਼ੂ ਚੰਗੇ ਸੋਹਣੇ ਆ ਲਾਜਵਾਬ ਆ ਬਾਕੀ ਕੋਈ ਵੀਰ ਇੱਥੇ ਆ ਕੇ ਆਪਣਾ ਵੇਖ ਚਾਹ ਕੇ ਤਸੱਲੀ ਕਰਕੇ ਪਸੰਦ ਕਰਕੇ ਆਪਣੀ ਸਮਝ ਨਾਲ ਫਿਰ ਪਸ਼ੂ ਖਰੀਦੇ ਜੀ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ